ਉੱਠ ਖੜਾਉਣਾ ਐ ਨਹੀਂ ਬਣਾਉਣੀ ਹੈ ਸਵੇਰੇ ਸਵੇਰੇ ਚਾਹ ਨਹੀਂ ਪੀਤੀ। ਚਾਹ ਨਹੀਂ ਪੀਤੀ ਮੋਦੀ? ਮੋਦੀ ਨਾਲ ਉੱਠ ਕੇ ਆਇਆ ਜੀ। इधर तो देख ला एक बारी। हाय गाइस तो कह दे। हेलो गाइस, आज साडे खेत च झोना लग ਜਾਂਦਾ। बाय। लाल मिर्च रखनी है, ਇਹਦੇ ਵਿੱਚ ਪਾਉਂਗੀ ਨਮਕ, ਪਿਆਜ਼, ਟਮਾਟਰ, ਇਹਨੂੰ ਸਾਰਾ ਨੂੰ ਰਗੜ ਕੇ ਤੜਕਾ ਲਾਉਂਗੀ। ਵਧੀਆ ਚਟਨੀ ਤਿਆਰ ਹੋ ਜਾਏਗੀ। सरों का तेल गर्म कर लिया, उसदे विच मैं पाऊंगी जीरा। तेल गर्म हो गया, नदी ऐ खाई दी हुंदी रोटी